حافظ مقاعد مناشر ودليل وين حتى تسكنه ارزقا طوعا وتمتعه فيها طويلا يا رب محمد وال محمد حاضرین مجلس دے صغیرہ کبیرہ گناہ معاف فرما، سارے والدین دے گناہ معاف فرما، سارے مرحومین دے گناہ معاف فرما، بانیاں دے جتنے مرحومین اس دنیا تو ٹر گئے درجات بلند فرما، کربلا والیاں دا سائے انہاں دی قبراں تے قائم ہوے فرما، عزادار اور عزاداری دی حفاظت فرما، شیعت دی حفاظت فرما، جو مومن مقروض ہیں غیب تو کر سدا فرما، جو بے گھر ہیں گھر عطا فرما، جو بے روزگار ہیں بر روزگار بنا، خصوصی دعا بے اولاد والدین نو مالک ماتمی بیٹے عطا فرما، ایک ایسا نو مالک ماتمی بیٹا عطا فرما جنہاں نو اولاد دیتی گئی نیک صالح بنا، والدین دے نصیب فرما، ہر شریف دی عزت محفوظ فرما، ہر عزادار دی دھی دے نیک نصیب بنا، بلند و انل امین آل محمد، دعاواں دی قبولیت اور مجلس دی قبولیت واسطے باواز بلند صلوات پڑھو، انشاءاللہ 10 مارچ پٹھ دے نیانے آخر تے تابو شہزادہ علی اکبر دا میں برہمگی کروے سا، 22 مارچ بیلے سربانے ملک دے ذاکر پڑھن والے، 28 تے 25 بیلے سربانے بھائی ظفر ہونا کولوں بھائی اکمل ہونا کولوں، انشاءاللہ دوہے مجلس میں مجلس پاک دی ڈیوٹی پیش کرے سا، 22 مارچ پورے شاہ آؤ نباس دا حکم بھائی عامر ہونا کولوں، انشاءاللہ میں مجلس پاک دی ڈیوٹی اتھاں بھی دے سا، ایک سلوات پڑھو میں نوکری دا آغاز کروں، 20 ماہ رمضان کو مالے والے تھے ملک دے ذاکر حسین، انشاءاللہ اتھے بھی مجلس پاک دی ڈیوٹی پیش کرے سا، شام ہو گئی ہے دور دراز تو بندے دھیاں نال لے کے مکانی بن کے تشریف فرمائے، میں کو حکم دیتا نے جب سکو حسین دے یوسف تے دو ڈک سنا تھک مننا تقاضے بشریت اندے گھر جنازہ ہی ہوئے نا تو وارث رو رو تھک پوندے تھکے نہیں تو آنسو مک وین جلے آنسو مک ونجن وقت جنازے دے وارث فقط ہائے کر دیں ہائے اس لے کریں دیں جلے لوگ جنازہ پڑھن واسطے جنازہ چاہوان بزرگا دین آغاز ہوئے بھئی مرا واسطے شہزادے دے دکھ پڑھی میں سید محمد علی لکھنوی بہور الغمہ چ لکھیا ہے بھئی خطبہ وائز روزہ خان عام کر کے علی اکبر نہ پڑھے، سید وجہ لکھتا ہے جتھے علی اکبر پڑھیں دے پردے چ اکبر دیں دو ماما کے بعد ذاکر نہ سمجھا سکے سامعین دا خیال مجلس چ نہ ہوئے شہزادے دے دکھ سن کے اگر کوئی مومن اچھی ہائے نہ کرے آلیاں لیلاد مونڈا ہلا کے دیئے ول جنوینا ڈٹھا جنا اکبر سونا کے بھلا ہوئے، میں کوشش کریں نا میں شہزادے دی تیاری پڑھا شہادت نہیں فقط علی اکبر دا ٹرنا، خان جی مالک توفیقات اضافہ فرماوے، اللہ آزاداری بیلے والے تری نسلیں چ منتقل کرے، بہت سونا پتر ہی حسین دا علی بھائی کیسر سردار صاحب جے دا سونا آئی اتنا حسین کو پیارا آئی، ہاتھ کھول کے بھائی جان بدہ ہاتھ کدی ماتم واسطے نہیں اٹھیندا، میدان کربلا علی اکبر او شہید ہے
ਇਹ ਜੀਂਦਾ ਆਈ ਤੇ ਬੀਬੀਆਂ ਪੱਥਰਾਂ ਨਾਲ ਮਾਰ ਬੱਲਾ ਹੋਵੇ, ਭੈਣਾਂ ਦੇ ਨਸੀਬ ਹੋਵੋ, ਹੁਸੈਨ ਦੀ ਮਾਂ ਭਲੇ ਕਰਾਤੀ ਹੋਵੇ, ਜਵਾਨੀਆਂ ਮਾਣੋ, ਮੁਕਾਣੀ ਜਵਾਨਾਂ ਦੇ ਹਿੱਸੇ ਦੀ। ਜਿਹੜਾ ਔਖਾ ਮਾਂ ਪਾਲੇ ਉਤਨਾ ਔਖਾ ਟੋਰਸ, ਜਿਤਨਾ ਔਖਾ ਪਿਓ ਟੋਰੇ ਉਤਨਾ ਔਖਾ ਉਮਤ ਲਹਾਏ, ਜਿਤਨਾ ਔਖਾ ਉਮਤ ਲਹਾਏ ਉਤਨਾ ਔਖਾ ਬੁੱਢੜੇ ਪਿਓ ਮੈਦਾਨ ਚ। ਦੋ ਜਨਾਜ਼ਿਆਂ ਦਾ ਜ਼ਿਕਰ ਹੋਵੇ, ਦੋ ਦੁੱਖਾਂ ਦਾ ਜ਼ਿਕਰ ਹੋਵੇ, ਹਾਏ ਕਰਕੇ ਹਾਜਤ ਮੰਗੀ ਕਰ, ਅਜ਼ਾ ਖਾਨਾ ਨਾ ਛੋੜੇ ਤੇਰੀ ਕਬੂਲ ਹੋ ਜਾਵੇ। ਇੱਕ ਇਮਾਮ ਮੂਸਾ ਕਾਜ਼ਮ ਬਿਆ ਅਲੀ ਅਕਬਰ, ਦਰਜਾਤ ਬੁਲੰਦ ਹੋਵੇ ਵਕੀਲ ਹੱਕੇ ਸੈਯਦਾ ਅਲਾਮਾ ਨਾਸਿਰ ਦੇ। ਮੈਂ ਗਜ਼ਰ ਇਬਤਦਾ ਇਜ਼ਾ ਕਰ ਦਿਆ ਕੈਸ, ਕਾਜ਼ਮ ਕੋ ਚਾਵਣ ਵਾਲਾ ਕੋਈ ਨਹੀਂ, ਅਕਬਰ ਚਵਾਵਣ ਵਾਲਾ ਬਹਿਲਾ ਹੋਵੇ। ਤੇਰੀ ਹਾਏ ਬੁਲੰਦ ਹੋ ਗਈ, ਇਹ ਸ਼ਲ ਵਾਰ ਇਸਲਾਮ ਭੈਣਾਂ ਦੇ ਨਸੀਬ ਹੋਵੋ, ਮਾਂ ਪਿਓ ਸਿਹਰੇ ਪਾਵੇ, ਅੱਲਾ ਤੁਹਾਡੇ ਪੁੱਤਰਾਂ ਦੀ ਚਾਚਾ ਜ਼ਿੰਦਗੀ ਕਰੇ। ਮੌਲਾ ਤੂੰ ਕਹਿ ਪੁੱਛਿਆ ਛੇਵੇਂ ਮਾਸੂਮ ਤੂੰ, ਜਿਹੜੇ ਸਫੈਦ ਰੀਸ਼ ਬਜ਼ੁਰਗ ਬੈਠੇ, ਕਹਿ ਮਾਸੂਮ ਤੂੰ ਪੁੱਛਿਆ ਮੌਲਾ ਇਹ ਦੱਸੋ ਦੁਨੀਆਂ ਦੀ ਸਭ ਤੋਂ ਮਿੱਠੀ ਸ਼ਾਇ ਕਿਹੜੀ? ਮਾਸੂਮ ਦੀਆਂ ਅੱਖਾਂ 'ਚ ਆਂਸੂ ਆ ਗਏ। ਹਾਲਾਂ ਪੁੱਛਿਆ ਦੁਨੀਆਂ ਦੀ ਸਭ ਤੋਂ ਮਿੱਠੀ ਸ਼ਾਇ, ਮਾਸੂਮ ਪੇ ਫਰਮੈਨ ਬੁੱਢੜੇ ਪਿਓ ਕੋਲੋਂ ਜਵਾਨ ਔਲਾਦ ਦਾ ਹੋਣਾ, ਜਿਨ੍ਹਾਂ ਦੇ ਹਿੰਨ ਅੱਲਾ ਜ਼ਿੰਦਗੀਆਂ ਕਰੇ, ਜਿਹੜੇ ਸਿੱਖਦੇ ਨੇ ਅੱਲਾ ਪੁੱਤਰ ਦੇਵੇ। ਫੌਰਨ ਸਵਾਲ ਕੀਤਾ ਸਾਏ ਮੌਲਾ ਦੁਨੀਆਂ ਦੀ ਸਭ ਤੋਂ ਕੌੜੀ ਸ਼ਾਇ ਕਿਹੜੀ? ਇੱਥੇ ਮਾਸੂਮ ਦੀ ਦਾੜੀ ਹੰਝੂਆਂ ਨਾਲ ਪੁੱਛ ਗਈ, ਫਰਮਾਇਆ ਦੁਨੀਆਂ ਦੀ ਕੌੜੀ ਸ਼ਾਇ ਹੈ ਜੋ ਬੁੱਢੜਾ ਪਿਊ ਹੋਵੇ ਅਤੇ ਜਵਾਨ ਦਾ ਜਨਾਜ਼ਾ ਚਾਹੀਦਾ। ਅਕਸਰ ਜਵਾਨਾਂ ਦੀ ਮੌਤ, ਯਾਰ ਮੈਂ ਅਜ਼ਾਦਾਰੇ 'ਚ ਖੜਾ ਪੜਦਾ, ਚਾਚਾ ਥੱਕ ਵੱਜਣਾ ਫਿਤਰਤ ਅਤੇ ਦੁਖੀ ਤਾਂ ਮੈਂ ਔਖਾ ਸ਼ੁਰੂ ਕੀਤਾ, ਸੈਯਦਾ ਤੁਹਾਡੇ ਤੇ ਰਾਜ਼ੀ ਹੋਵੇ। ਅੱਲਾ ਨਾ ਕਰੇ ਕਹਿੰ ਦਾ ਜਵਾਨ ਮਰ ਵੰਜੇ, ਉਸ ਜਨਾਜ਼ੇ 'ਤੇ ਰਸ਼ ਢੇਰ ਹੁੰਦਾ, ਉਸ ਜਨਾਜ਼ੇ ਦਾ ਦੁੱਖ ਢੇਰ ਹੁੰਦਾ, ਉਸ ਜਨਾਜ਼ੇ 'ਤੇ ਜਿਵੇਂ ਰਸ਼ ਉਹਦੇ ਤਾਂ ਜਿਹਨਾਂ ਨਾਲ ਬੰਦੇ ਦੀ ਨਾਰਾਜ਼ਗੀ ਹੋਵੇ ਦੁਨੀਆਦਾਰੀ ਦੀ, ਉਹ ਬੰਦੇ ਨਹੀਂ ਰੁਕਦੇ, ਬੰਦੇ ਨਾਰਾਜ਼ਗੀਆਂ ਭੁਲਾ ਕੇ ਜਵਾਨ ਦੇ ਜਨਾਜ਼ੇ ਸ਼ਰੀਕ ਛੀਨ, ਇੰਤਹਾ ਦਾ ਰਸ਼ ਹੁੰਦਾ। ਐਲਾਨ ਹੋਵੇ ਨਾ 1 ਵਜੇ ਦਾ ਜਨਾਜ਼ਾ, ਬਏ ਜਨਾਜ਼ੇ ਦੀ ਪਾਬੰਦੀ ਕਰਨੀ ਪਾਉਂਦੀ, ਬੰਦੇ ਉਤਨਾ ਵਕਤ ਵੇਖ ਕੇ ਐਲਾਨ ਕਰੇ ਜੋ ਦੂਰ ਵਾਲੇ ਸੱਜਣੀ ਆ ਜਾਵੇ। ਲੇਕਿਨ ਜਵਾਨ ਦੇ ਜਨਾਜ਼ੇ 'ਚ ਦੋ ਦੋ ਤਰੇ ਤਰੇ ਘੰਟੇ ਜਨਾਜ਼ਾ ਬਾਹਰ ਹੀ ਨਹੀਂ ਆਉਂਦਾ, ਸ਼ਾਲਾ ਸ਼ੀਆ ਨਾ ਹੋਵੇ ਜਿਹਦੀ ਸਮਝ ਕੇ ਹਾਏ ਨਾ ਨਿਕਲੇ, ਸਮਝ ਆ ਗਈ ਮੇਰੇ ਹਿੱਸੇ ਦੀ ਮਜਲਿਸ ਮੈਂ ਮੁਕੰਮਲ ਸਮਝਦਾ। ਅਗਰ ਕੋਈ ਬੰਦਾ ਬੋਲੇ ਨਾ ਯਾਰ ਇਹਨਾਂ ਅਗਰ ਲੇਟ ਜਨਾਜ਼ਾ ਕਰਾਵਣ ਆਈ, ਇਹਨਾਂ ਐਲਾਨ ਲੇਟ ਦਾ ਕਰਨ ਆਈ, ਇਹਨਾਂ ਹਿੱਕ ਦਾ ਆਖਾ ਕਿਉਂ? ਜੋ ਡੂਬ ਤੂੰ ਟਾਈਮ ਉੱਤਾਂ ਥੀ ਗਏ ਅਤੇ ਖਾਂਜੀ ਅਜਾ ਜਨਾਜ਼ਾ ਬਾਹਰ ਨਹੀਂ ਆਇਆ, ਵਿੱਚ ਡੇਰੇਦਾਰ ਪੰਚਾਇਤੀ ਬਜ਼ੁਰਗ ਦਾ ਨਾ ਅਦਨ ਖਬਰਦਾਰ ਬੋਲੋ ਨਹੀਂ, ਉਹਨਾਂ ਦਾ ਹਾਂ ਡੋਸ਼ੀ, ਉਹਨਾਂ ਦੀ ਪਹਿਲੇ ਦੁਨੀਆ ਉਜੜ ਗਈ। ਮਜ਼ੀਦ ਅਲਫਾਜ਼ ਦੇ ਤੀਰ ਨਾ ਚਲਾਓ, ਤੁਹਾਨੂੰ ਦੁਨੀਆ ਦੀ ਪਈ ਹੈ, ਉਹਨਾਂ ਦਾ ਬੱਚਿਆ ਕੁਝ ਨਹੀਂ, ਔਖਾ ਮਨਾਇਆ ਨੇ ਪਿਓ ਮਾਂ ਨੂੰ ਜੋ ਜਨਾਜ਼ਾ ਪੜ੍ਹਨਾ ਪਾਉਂਦਾ, ਜੋ ਦੀਨ ਖੁਦਾ ਦਾ ਆਹਦਾ ਇਵੇਂ ਬੰਦਾ ਕੋਈ ਆਪਣਾ ਜਿਹੜਾ ਪਿਆਰਾ ਹੋਵੇ ਘਰ ਨਹੀਂ ਰੱਖ ਸਕਦਾ। ਆਦਰ ਜੇ ਪਿਓ ਮਾਂ ਨੂੰ ਤਸਲੀਆਂ ਦੇਵਣ 'ਚ 1 ਘੰਟਾ ਕਾਫੀ ਨਹੀਂ, ਸੈਯਦ ਇਸ ਜੁਮਲੇ ਦੀ ਮਾਫ਼ੀ ਰਿਵਾਇਆ ਦਿਨ ਪਿਓ ਮਾਂ ਮੰਨ ਗਏ, ਹੁਣ ਜਵਾਨ ਦੀਆਂ ਬਹਿਣਾ ਨਹੀਂ ਮਿਲੇਗਾ। ਅਸਾਂ ਜਨਾਜ਼ਾ ਲਾਉਣ ਗਏ, ਉਹਨਾਂ ਰਸਤੇ ਦੇ ਸਾਹਮਣੇ ਹੱਥ ਕਰ ਲਏ, ਬਹਿਲਾ ਹੋਵੇ ਸੈਯਦਾ ਰਾਜ਼ੀ ਹੋਵੇ, ਹੁਸੈਨ ਦੀ ਮਾਂ ਤੇਰੇ ਬਹਿਣ ਕਬੂਲ ਕਰੇ। ਇਹ ਜਿਹੜੀ ਹਾਲਤ ਸਾਡੇ ਖਾਂਜੀ ਜਵਾਨਾਂ ਦੇ ਜਨਾਜ਼ੇ ਬਾਹਰ ਆਵਣ 'ਤੇ ਬਣਦੀ ਹੈ, ਹੁਸੈਨ ਦੇ ਯੂਸਫ ਜੀਂਦਾ ਹੈ ਤੇ ਇਹ ਹਾਲਤ ਖੈਮੇ 'ਚ ਬਣ ਗਈ। ਸਾਰੇ ਜ਼ਿੰਮੇਦਾਰ ਨਹੀਂ ਬੈਠੇ ਤੇ ਮਜਲਸ ਸਾਰੇ ਗਰੀਬ ਹੀ ਨਹੀਂ ਹੁੰਦੇ। ਜਿਸ ਬੰਦੇ ਕੋ ਅੱਲਾ ਔਲਾਦ ਦਿੱਤੀ ਹੈ, ਬਾਈ ਅਲੀ ਰਜ਼ਾ ਮੇਰਾ ਛੋਟਾ ਵੀਰ ਹੈ, ਮੇਰਾ ਉਸਤਾਦ ਭਾਈ ਹੈ, ਬਾਬਾ ਜੀ ਮੇਰੇ ਉਸਤਾਦ ਦੇ ਪੁੱਤਰ ਹਨ, ਉਹ ਇੱਥੇ ਬਾਣੀ ਦੀ ਹੈਸੀਅਤ ਨਾਲ ਹਾਜ਼ਰ ਹੈ ਅਤੇ ਮੈਂ ਭਾਈ ਤੂੰ ਵਕਤ ਮੰਗਾ ਜ਼ਫਰ ਭਾਈ, ਅੱਲਾ ਔਲਾਦ ਦਿੱਤੀ ਹੋਵੇ ਅੱਲਾ ਜ਼ਿੰਦਗੀ ਵਾਲੀ ਕਰੇ,
ਜਿਹਦਾ ਸਵੇਰ ਤੋਂ ਬੰਦਾ ਮਜਲਿਸ ਵਿੱਚ ਹਾਜ਼ਰ ਹੈ, ਨਹਾਏ ਕਰ ਸਕਿਆ, ਨਾ ਉਹਦੀ ਅੱਖ ਵਜ਼ੂ ਕੀਤਾ। ਮੈਂ ਕਿ ਸਾਰੇ ਬੰਦੇ ਜ਼ਿੰਮੇਦਾਰ ਨਹੀਂ ਹੁੰਦੇ, ਕੋਈ ਗਰੀਬ ਕਹਿੰਦਾ ਰਿਆਇਆ ਹੀ ਬੈਠਾ ਹੋਵੇ ਨਾ ਤੇ ਅੱਜ ਦੀ ਮਜਲਿਸ ਵਿੱਚ ਬੈਠਾ, ਅਗਰ ਉਹ ਕੋਈ ਅੱਲਾ ਔਲਾਦ ਦਿੱਤੀਏ, ਅਮੀਰ ਕੋ ਆਪਣੇ ਅਸਾਸੇ ਪਿਆਰੇ ਉਹਨੇ ਆਪਣੀਆਂ ਕੋਠੀਆਂ, ਆਪਣੇ ਰਕਬੇ, ਆਪਣੀਆਂ ਗੱਡੀਆਂ, ਅਮੀਰ ਦੀ ਢੇਰ ਸ਼ਹੀ ਨਾਲ ਮੁਹੱਬਤ ਹੁੰਦੀ ਤੇ, ਲੇਕਿਨ ਜਿਹੜਾ ਗਰੀਬ ਹੁੰਦਾ ਨਾ ਉਹ ਗਰੀਬ ਕੋਲ ਫਕਤ ਔਲਾਦ ਆਉਂਦੀ ਔਰ ਉਹਦੀ ਸਾਰੀ ਮੁਹੱਬਤ ਬਈ ਕਸ ਉਹਦੀ ਔਲਾਦ ਨਾਲ ਆਉਂਦੀ। ਬੰਦਾ ਬੈਠਾ ਰਿਹਾ ਹੋਵੇ ਤੇ ਪੁੱਤਰ ਖਾਹਿਸ਼ ਚ ਕਰੇ ਕੋਈ ਬੜੀ, ਕੋਈ ਸਵਾਰੀ ਚੰਗੀ ਮੰਗ ਲਵੇ, ਕੋਈ ਫਰਮਾਇਸ਼ ਚ ਕਰੇ ਜਿਹੜੀ ਬਾਪ ਦੀ ਪਹੁੰਚ ਤੋਂ ਢੇਰ ਹੋਵੇ। ਮੈਂ ਤਾਈਦ ਲੈ ਸਾਂ, ਮੈਂ ਡੇਰੇਦਾਰਾਂ 'ਚ ਖੜਾ ਪੜਦਾ, ਮੈਂ ਮੇਜ਼ਬਾਨਾਂ 'ਚ ਖੜਾ ਪੜਦਾ। ਉਹ ਕਰਜ਼ ਮੰਗਸੀ, ਕਰਜ਼ ਕੋਈ ਨਾ ਦੇ ਸੀ, ਕੋਈ ਕੀਮਤੀ ਚੀਜ਼ ਆਪਣੀ ਜਿਹੜੀ ਜ਼ਰੂਰਤ ਜ਼ਿੰਦਗੀ ਵਾਸਤੇ ਬਹੁਤ ਕੀਮਤੀ ਅਸਾਸਾ ਸੀ, ਚਾਚਾ ਵੇਚਣ ਲੱਗ ਪਏ ਸੀ। ਅਗਰ ਕੋਈ ਸਿਆਣਾ ਬੰਦਾ ਉਹ ਕੁਛ ਸਮਝੇ ਸੀ ਬਈ ਨੁਕਸਾਨ ਨਾ ਕਰ, ਤੂੰ ਗਰੀਬ ਹੈ, ਪੁੱਤਰ ਨੂੰ ਸਮਝਾ ਲੈ, ਬੱਚੇ ਤਾਂ ਖਾਹਿਸ਼ਾਂ ਕਰਦੇ ਰਹਿੰਦੇ ਨੇ। ਉਹ ਇੱਕੋ ਜਵਾਬ ਦਿੰਦੇ, ਮੇਰੀ ਦੁਨੀਆ ਫਕਤ ਮੇਰੀ ਔਲਾਦ ਹੈ, ਅਗਰ ਮੈਂ ਲੈ ਲਈ ਤਾਂ ਮੈਂ ਬਾਹਰ ਨਿਕਲ ਸਾਂ। ਹੁਸੈਨ ਕਾਇਨਾਤ ਦਾ ਵੱਡਾ ਮੀਰ ਹੈ, ਹੁਸੈਨ ਦੇ ਪੁੱਤਰ ਅਲੀ ਅਕਬਰ ਬਾਬੇ ਤੇ 18 ਸਾਲ ਹੈ, ਫਕਤ 2 ਸਵਾਲ ਕੀਤੇ। ਪਹਿਲਾ ਸਵਾਲ 5 ਸਾਲ ਦੀ ਉਮਰ 'ਚ ਕੀਤਾ ਸੀ, ਝੋਲੀ 'ਚ ਬਹਿ ਕੇ ਆਦੇ ਬਾਬਾ ਦਿਲ ਲੈ ਜੋ ਮੈਂ ਅਨਾਰ ਖਾਵਾਂ, ਤੇਰੀ ਹਾਏ ਬੁਲੰਦ ਹੋਈ ਹੈ, ਕਹਿੰਦੀ ਅੱਖੇ 'ਚ ਆਂਸੂ ਆਏ। ਜਦੋਂ ਅਕਬਰ ਮੰਗੇ ਨੂੰ ਮੌਸਮ ਨਹੀਂ, ਮੂੰਹ ਚਮਕਿਆ ਖਿਸ ਬੇ ਮੌਸਮੇ ਮੰਗੇ ਨੀ, ਰੋ ਕੇ ਆਦੇ ਜ਼ਮਾਨੇ ਮੌਸਮ ਤੇ ਖਾਵੇ, ਤੇਰਾ ਅਕਬਰ ਹੀ ਮੌਸਮ ਤੇ ਖਾਵੇ। ਜਦੀ ਹਾਏ ਬੁਲੰਦ ਹੋਈਏ ਸ਼ਹਿਜ਼ਾਦੇ ਦੇ ਰੁਖਸਾਰਾਂ ਤੇ ਆਂਸੂ ਆਏ, ਅਰਸ਼ ਖੁਦਾ ਦਾ ਹਲਿਆ ਹੁਸੈਨ ਅਕਬਰ ਕੋ ਨਰਵਾ। ਅਕਬਰ ਦਾ ਰੋਵਣਾ ਮੈਂ ਅੱਲਾਹ ਕੋ ਚੰਗਾ ਨਹੀਂ ਪਿਆ ਲੱਗਦਾ, ਮਾਲਿਕ ਤੂੰ ਤਾਂ ਜਾਣਦਾ ਬੇ ਮੌਸਮੇ ਮੰਗੇ, ਹੁਸੈਨ ਤੋਂ ਮੌਸਮ ਦਾ ਮੁਹਤਾਜ ਨਹੀਂ, ਤੂੰ ਹੱਥ ਵਧਾ। ਅਨਾਰ ਜਾਣੇ ਨਾ ਮੈਂ ਖੁਦਾ ਜਾਣਾ, ਉਲਮਾ ਦੇ ਸਰ ਤੇ ਕੁਰਾਨ ਰੱਖ ਕੇ ਮੇਰੇ ਪੜ੍ਹੇ ਹੋਏ ਲਫ਼ਜ਼ ਦੀ ਤਸੱਲੀ ਕਰਾਏ। ਚਾਚਾ ਸ਼ਬੀਰ ਹੱਥ ਵਧਾਏ, ਮੈਂ ਮੁਰਵਤ ਅੱਲਾ ਜਾਣੇ ਹੱਥ ਜੰਨਤ 'ਚ ਆਏ ਜਾਂ ਜੰਨਤ ਮਦੀਨੇ ਆ ਗਈ। ਦਰਜ਼ ਇੱਕ ਤਾਜ਼ਾ ਸ਼ਾਖ ਹੈ, ਉੱਥੇ 5 ਤਾਜ਼ੇ ਅਨਾਰ ਹਨ। ਅੱਲਾ ਸਰਦਾਰ ਜਵੇਦ ਦੇ ਦਰਜਾ ਬੁਲੰਦ ਕਰੇ, ਦਰਦ ਨਾ ਕੋਂਦੇ ਜਿਹਨਾਂ ਦੇ ਘਰੋਂ ਜਵਾਨਾਂ ਦੇ ਜਨਾਜ਼ੇ ਨਿਕਲੇ। ਇੱਕ ਅਨਾਰ ਪਿਓ ਦੀ ਝੋਲੀ 'ਚ ਪੈ ਕੇ ਖਾਧਸ, ਗੱਲ 'ਚ ਬਹੀ ਪਾ ਕੇ ਦੇ ਬਾਬਾ ਕਰੀਮ ਖਾਲਿਕ ਨੂੰ ਸਾਡੇ ਨਾਲ ਕਿਤਨਾ ਪਿਆਰ ਹੈ। ਬਾਬਾ ਮੈਂ ਇੱਕ ਮੰਗਿਆ, ਅੱਲਾਹ ਨੇ 5 ਭੇਜੇ, ਇੱਥੇ ਸਜਦਾ ਸ਼ੁਕਰ ਬਣਦਾ, ਤੇਰੇ 'ਤੇ ਕੋਈ ਵਜ਼ੇ ਵਿੱਚ ਅਹਿਸਾਨ ਕਰੇ ਤਾਂ ਸ਼ੁਕਰੀਆ ਅਦਾ ਕਰਨ ਲਈ। ਅਕਬਰ ਆਦੇ ਬਾਬਾ ਸਜਦਾ ਸ਼ੁਕਰ ਅਦਾ ਕਰੀਏ, ਸਜਦਾ ਸ਼ੁਕਰ ਦੀ ਰੇਬ ਮੁੱਕੀ, ਹਾਤਿਫ ਗੈਬੀ 'ਚੋਂ ਆਵਾਜ਼ ਆਈ, ਹੁਸੈਨ ਤੇਰਾ ਦਾਅਵਾ ਹੈ ਜੋ ਮੈਂ ਕਿਸੇ ਦਾ ਅਹਿਸਾਨ ਨਹੀਂ ਰੱਖਦਾ, ਅਤੇ ਅਹਿਸਾਨ ਜਿਤਨਾ ਵੱਡਾ ਹੋਵੇ, ਅਕਮਲ ਬਾਈ ਸ਼ੁਕਰੀਆ ਅਦਾ ਕਰਨ ਨਾਲ ਅਹਿਸਾਨ ਖਤਮ ਹੋ ਜਾਂਦਾ। ਤੇ ਅਕਬਰ ਵਾਸਤੇ ਇੱਕ ਅਨਾਰ ਮੰਗੇ, ਮੈਂ ਅੱਲਾਹ ਨੇ 5 ਭੇਜੇ, ਅਗਰ ਮੈਂ ਅੱਲਾਹ ਨੂੰ ਦੀਨ ਵਾਸਤੇ ਤੇਰਾ ਇਹੋ ਅਕਬਰ ਪੁੱਤਰ ਬੇਮੌਸਮਾ ਜ਼ਰੂਰਤ ਪੈ ਜਾਵੇ, ਪਿਆਰਾ ਤਾਂ ਨਾ ਕਰੇ ਸੇ, ਤੇਰੀ ਹਾਏ ਬੁਲੰਦ ਹੋਈਏ ਕਹਿੰਦੇ ਹੱਥ ਮਾਤਮ ਵਾਸਤੇ ਬੁਲੰਦ ਹੋਏ, ਰੋ ਕੇ ਹੁਸੈਨ ਆ ਦੇ। ਤੇ ਅਕਬਰ ਮੰਗੇ, ਮੈਂ ਨਾਲ ਅੱਬਾਸ ਦੇ ਸਾਹ, ਮੈਂ ਕਾਸਿਮ ਦੇ ਸਾਹ, ਮੈਂ ਉਮਰ ਦੇ ਸਾਹ, ਮੈਂ ਮੁਹੰਮਦ ਦੇ ਸਾਹ, ਮੈਂ ਉਹੀ ਦੇ ਸਾਂ ਜਿਹੜਾ ਮਾਂ ਦੀ ਝੋਲੀ 'ਚ ਬੋਲੀ ਨਾ ਬੋਲੀ। ਦੂਜਾ ਸਵਾਲ ਕੀਤਾ, 18 ਸਾਲ ਦੀ ਉਮਰ 'ਚ 61 ਹਿਜਰੀ ਡਾਵੀਂ ਦੀ ਠੰਮੀ, ਜਲੇ ਮੌਤ ਬਾਜ਼ਾਰ ਗਰਮ ਕਰ ਲਿਆ, ਉਸ ਵੇਲੇ ਸ਼ਹਿਜ਼ਾਦੇ ਪਿਓ ਤੇ ਦੂਜਾ ਸਵਾਲ ਆ ਕੀਤਾ, ਤੇਰੇ ਮੇਰੇ ਘਰੋਂ ਅੱਲਾ ਨਾ ਕਰੇ ਹਾਦਸੇ 'ਚ ਕਿਸੇ ਦਾ ਜਵਾਨ ਗੁਜ਼ਰ ਜਾਵੇ, ਬੰਦੇ ਫੌਰਨ ਪਿਓ ਮਾਂ ਤੋਂ ਲੁਕੈਂਦੇ, ਦੱਸੈਂਦੇ ਹਨ ਬੇ ਫੁਲਾਂ ਹਾਦਸੇ 'ਚ ਸੁਣੀਂਦਾ ਪਿਆ ਜੋ ਤੁਹਾਡਾ ਆਈ। ਪੁੱਤਰ ਕਹਿੰਦਾ ਮਰ ਜਾਵੇ ਤਾਂ ਬੰਦੇ ਆਦਮ ਜ਼ਖਮੀ ਢੇਰੇ, ਮੋਏ ਹੋਏ ਕੋ ਜ਼ਖਮੀ ਸ਼ੋ ਕਰੇ, ਮਤਾਂ ਅਚਾਨਕ ਦਿਲ 'ਤੇ ਅਸਰ ਲਵੇ ਅਤੇ ਮਰ ਜਾਵੇ। ਜਦਾਂ ਪੋਸਟਮਾਰਟਮ ਤੋਂ ਬਾਅਦ ਲਾਸ਼ ਘਰ ਆਉਂਦੀ ਹੈ,
ਉਸੇ ਲਈ ਦਸੈਨਨ ਅਤੇ ਪਿਓ ਮਾਂ ਨੂੰ ਅਲਹਿਦਾ ਬੰਦ ਕਰ ਲੈਂਦੇ। ਇਹ ਜਿਹੜਾ ਗੁਸਲ ਕਫਨ ਇਹ ਤਦਫੀਨ ਦੀ ਜਿਹੜੀ ਤਿਆਰੀ ਹੁੰਦੀ ਹੈ ਪਿਓ ਮਾਂ ਦੇ ਸਾਹਮਣੇ ਨਹੀਂ ਕਰਦੇ। ਬਏ ਅੱਧੇ ਰਿਸ਼ਤੇਦਾਰ ਤਸਲੀਆਂ ਦਿੰਦੇ, ਅੱਧੇ ਤਿਆਰੀ ਕਰਨ ਲੱਗ ਪੈਂਦੇ। ਸ਼ਾਲਾ ਸ਼ੀਆ ਨਾ ਹੋਵੇ ਜਿਹਦੀ ਹਾਇ ਨਾ ਨਿਕਲੇ, ਦਾਵੀ ਦੀ ਦੰਮੀ ਪਿਓ ਨੂੰ ਖੜਾ ਦੇ, ਬਾਬਾ ਮੇਰੇ ਕੋਲ ਕਫਨ ਪਵਾ। ਜਿਹੜਾ ਥੱਕ ਨਹੀਂ ਗਿਆ, ਤੇਰੀ ਹਾਇ ਨਿਕਲ ਗਈ ਹੈ 1400 ਸਾਲ ਬਾਅਦ ਛੁੜ ਕੇ। ਇਮਾਮ ਹੁਸੈਨ ਦੇ ਸਬਰ ਨੂੰ ਆਪਣੇ ਜ਼ਮੀਰ ਦੇ ਤਰਾਜ਼ੂ ਵਿੱਚ ਤੋਲ ਕੇ ਹਾਇ ਕਰੇ, ਪੁੱਤਰ ਨੂੰ ਖੜਾ ਦੇ, ਕਫਨ ਜੋ ਪਾਵਣ ਆਇਆ ਖੜੇ, ਮਾਂ ਕੋਲੋਂ ਇਜਾਜ਼ਤ ਲੈ ਕੇ ਆਏ। ਨਾ ਮੈਂ ਇਬਰਾਹੀਮ ਹਾਂ, ਨਾ ਉਹ ਹਾਜਰਾ ਹੈ, ਅਤੇ ਨਾ ਤੇਰੀ ਭੈਣ ਦਾ ਨਾਂ ਦੀਨਾ ਹੈ। ਬਾਬਾ ਮੈਂ ਤਾਂ ਰਾਤ ਦਾ ਮੇਲੇ ਬਹਿਲਾ ਹੋਵੇ ਚਾਚੇ ਅੱਬਾਸ ਦਾ, ਕਿਤੇ ਇਮਾਮ ਹੁਸੈਨ ਦੇ ਜ਼ਾਕਰਾਂ ਅਲੈਦਾ ਘੰਟੇ ਦਾ ਮਜ਼ਮੂਨ ਪੜ੍ਹੇ। ਮਾਂ ਅਤੇ ਪੁੱਤਰ ਦੀ ਮੁਲਾਕਾਤ ਮੈਂ ਇੱਕ ਜੁਮਲੇ 'ਤੇ ਗੁਜ਼ਰਦਾ, ਬਹਿਲਾ ਹੋਵੇ ਚਾਚੇ ਦਾ ਜੇ ਰਾਤੀ ਮਾਂ ਪੁੱਤਰੋਂ ਕੋ ਮਿਲਾਏ। ਅਕਬਰ ਤੇਰੀ ਮਾਂ ਆਲੀ ਨਹੀਂ, ਬਾਬਾ ਮੇਰੇ ਕੋ ਪਤਾ ਹੈ ਮੇਰੀ ਮਾਂ ਲੈਲਾ ਹੈ। ਇਹ ਬਾਬਾ ਜਿਹੜਾ ਮੈਂ ਕਮੀਜ਼ ਪਾਇਆ ਹੋਇਆ ਇਸ 'ਤੇ ਕੁਰਾਨ ਦੀ ਆਇਤ ਵੇਦਾ ਪਿਆ, ਇਹ ਮੇਰੀ ਮਾਂ 18 ਸਾਲ ਦੀ ਹਸਰਤ ਪੂਰੀ ਕੀਤੀ, ਇਹ ਚੋਲਾ ਮੇਰੇ ਕੋ ਮਾਂ ਪਵਾਏ। ਅਤੇ ਜਿਹਨਾਂ ਮੇਰੇ ਬਜ਼ੁਰਗ ਨੂੰ ਸੁਣਿਆ ਉਹ ਆਦੇ ਜਿਹੜੇ ਕੱਪੜੇ ਮਾਂ ਪਵਾਏ ਜੇ ਆਖੇ ਤਾਂ ਮੈਂ ਕਫਨ 'ਚ ਬਦਲ ਛੋੜਾਂ। ਹੁਣ ਹਾਏ ਉਹ ਕਰੇ ਸੀ ਜਾਂ ਕਦੀ ਕਰੀਬ ਖਲੋ ਕੇ ਕਿ ਮਈਅਤ ਨੂੰ ਕਫਨ ਪਵੀਂਦਾ ਬਿਠਾ। ਉਹਨਾਂ ਬਾਅਦ ਜਿਹੜੇ ਬਦਲ 'ਤੇ ਕੱਪੜੇ ਹਨ ਨਾ, ਇਮਾਮ ਹੁਸੈਨ ਨੂੰ ਕੋ ਕਫਨ 'ਚ ਬਦਲਿਆ ਕਿਵੇਂ? ਸਭ ਤੋਂ ਪਹਿਲੇ ਗਿਰੇਬਾਨ ਚਾਕ ਕੀਤੀ, ਸਲਾਮ ਹੋਵੇ ਕਰਬਲਾ ਲਈਆਂ ਮਾਵਾਂ ਦੇ ਹੌਸਲੇ ਨੂੰ। ਹੁਸੈਨ ਪੁੱਤਰ ਦਾ ਗਿਰੇਬਾਨ ਚਾਕ ਕੀਤਾ, ਬਈ ਅਲੀ ਰਜ਼ਾ ਕਬੀਰ ਅਲਾਜ਼ਾਦਾਰੀ ਖੁਦਾ ਤੁਹਾਡੀ ਤੋਫੀਕਾਤ 'ਚ ਮਜ਼ੀਦ ਇਜ਼ਾਫਾ ਫਰਮਾਵੇ, ਤੁਹਾਡੀ ਕਾਵਿਸ ਨਾਲ ਕੋਈ ਜਿੱਥਾਂ ਵੀ ਬਹਿ ਕੇ ਮੇਰੇ ਲਫ਼ਜ਼ ਪਿਆ ਸੁਣਦਾ ਹੈ। ਹੁਸੈਨ ਗਿਰੇਬਾਨ ਚਾਕ ਕੀਤਾ, ਮਾਂ ਸ਼ੁਕਰ ਦੀ ਤਸਬੀਹ ਪੜ੍ਹੀ, ਪਰਦੇ 'ਚ ਬੈਠੀਆਂ ਮਾਵਾਂ ਭੈਣਾਂ ਸੈਯਦਾਦੀਆਂ ਚਵੇਟ ਪਰਦਾਦਾਰ ਵੇਖਣ ਵਾਲੀਏ, ਸੱਜਾ ਪਾਸਾ ਕਮੀਜ਼ ਦਾ ਫਾੜੇ, ਮਾਂ ਅਲਹਮਦੁਲਿਲਾ ਪੜ੍ਹੇ, ਖੱਬਾ ਪਾਸਾ ਕਮੀਜ਼ ਦਾ ਫਾੜੇ, ਮਾਂ ਫਿਰ ਸ਼ੁਕਰ ਪੜ੍ਹੇ। ਸਫੈਦ ਰੇਸ਼ ਜਿਤਨੇ ਬਜ਼ੁਰਗ ਬੈਠੇ ਹੋ, ਵੱਧ ਪਿਓ ਕਮਰ ਬੰਦ ਬਧਾਏ, ਮਾਂ ਫਿਰ ਸ਼ੁਕਰ ਪੜ੍ਹੇ। ਅਰਬ ਗੋਲ ਅਮਾਮਾ ਬੰਦਨ, ਹੁਸੈਨ ਪੱਗ ਕਿਉਂ ਬਧਾਈ? ਰੋਜ਼ ਸੁਣਦੇ ਹੋ ਕਫਨ ਮੁਕੰਮਲ ਤਦਾ ਹੁੰਦਾ ਜਿੱਦਾਂ ਪੱਗ ਬੰਨ ਕੇ ਤਾਤੁਲ ਹਨਕ ਬੰਨੀ, ਆਖਰੀ ਬੰਦ ਹੁੰਦਾ ਤਾਤੁਲ ਹਨਕ ਦਾ। ਉਸ ਵੇਲੇ ਹੁਸੈਨ ਆਖੇ ਆਲੀਆ ਪਰਦੇਦਾਰਾਂ ਨੂੰ ਆਖ, ਕੁਰਾਨ ਪੜ੍ਹੇ, ਮੈਂ ਅਕਬਰ ਦਾ ਕਫਨ ਮੁਕੰਮਲ ਕਰਾਂ। ਕਹਿ ਸੂਰਹ ਯਾਸੀਨ ਸ਼ੁਰੂ ਕੀਤੀ ਹੈ, ਕਹਿ ਸੂਰਹ ਮੁਜ਼ਮਿਲ, ਕਹਿ ਸੂਰਹ ਮੁਦੱਸਰ, ਮੇਲੇ ਸੁਰਬਾਣੇ ਗਿਰਦ ਨਵਾ ਤੂੰ ਐ ਸਾਦਾਤ ਮੋਮਿਨੀ, ਕਿਸੇ ਬੀਬੀ ਕੁਰਾਨ ਦਾ ਸੂਰਹ ਮੁਕੰਮਲ ਨਹੀਂ ਪੜਿਆ। ਹੁਸੈਨ ਦੇ ਆਲੀਆ ਟਾਈਮ ਥੋੜਾ ਹੈ, ਵਕਤ ਥੋੜਾ ਹੈ, ਪਰਦੇਦਾਰਾਂ ਨੂੰ ਆ ਕੁਰਾਨ ਬੰਦ ਕਰਕੇ ਸਾਰੀਆਂ ਦੋਏ ਤਾਂ ਪੜ੍ਹੇ, ਮੈਂ ਹੁਸੈਨ ਰਾਜ਼ੀ ਹਾਂ। ਕੁੱਲੋ ਨਫਸਿਨ ਜ਼ਾਇਕਤੁਲ ਮੌਤ, ਕਾਲੂ ਇਨਾ ਲਿਲਾਹਿ ਵ ਇਨਾ ਇਲੈਹਿ ਰਾਜਿਊਨ। ਮਰਜ਼ਬ ਤਾਤੁਲ ਹਨਕ ਮਲਾਈ, ਉਕਾਬ ਦੀਆਂ ਰਕਾਬਾਂ ਛੱਤ ਪਾਏ, ਅਜ਼ਾਦਾਰ ਹੋ ਮੇਰੇ ਮੌਲਾ ਦੇ ਘਰਾਂ ਇਸ ਸਫ਼ ਵਿਛੈਂਦੇ ਹੋ, ਪੁੱਤਰ ਕੋ ਆਪ ਚੜਾਇਸ਼ ਅਦੇ ਬਾਬਾ ਮੈਦਾਨ ਫਰਮਾਇਆ ਨਹੀਂ। ਪਰਦਾਦਾਰ ਸਿੱਕਦੇ ਖੜੇ ਘੋੜੇ ਤੇ ਸਵਾਰ ਹੋਏ, ਖੇਮੇ ਚ ਦਾਖਿਲ ਹੋਏ, ਜੀਂਦਾ ਇੰਜ ਲੱਗਦਾ ਜੀਂਦਾ ਨਹੀਂ, ਅਕਬਰ ਦਾ ਜਨਾਜ਼ਾ ਵੈਣ ਬੁਲੰਦ ਹੋਏ, ਕੋਈ ਅਧੀਏ ਵਸ ਮਦੀਨਾ, ਕੋਈ ਅਧੀਏ ਬਰਬਾਦ ਮਦੀਨਾ, ਕੋਈ ਅਧੀਏ ਵਾ ਮੁਹੰਮਦ ਆ, ਕੋਈ ਅਧੀਏ ਵਾ ਅਲੀਆ, ਤੁਸਾਂ ਮਾਤਮ ਕਰਨਾ ਹੋਵੇ, ਚੇਹਲਮ ਦਾ ਜਲੂਸ ਹੋਵੇ, ਆਸ਼ੂਰ ਦਾ ਨਹੀਂ ਹੋਵੇ, ਪਹਿਲੇ ਹਲਕਾ ਬਣੇਂਦੇ ਹੋ, ਹਲਕਾ ਬਣਾ ਕੇ ਵਤ ਹੱਥ ਨਾਲ ਜ਼ੰਜੀਰ ਹੱਥ ਮਾਤਮ ਕਰੇਂਦੇ ਹੋ। ਉਹ ਜਵਾਨੋ ਦਾਮੀ ਦੀ ਸੁਬਹ ਖੈਮਾ ਦੇ ਅੰਦਰ ਅਲੀ ਅਕਬਰ ਘੋੜੇ ਤੇ ਸਵਾਰ, ਹੇ ਜੀਂਦਾ ਇਹ ਲੱਗਦਾ ਹੈ ਜੀਂਦਾ ਨਹੀਂ, ਅਕਬਰ ਦਾ ਜਨਾਜ਼ਾ ਹੈ। ਜਿਹੜੇ ਕੁਰਲਾ ਕੇ ਪਹਿਰਾਉਂਦੇ ਹੋ, ਪਹਿਲੇ ਖੈਮੇ ਚਾਏ ਜੇ ਮਾਂ ਬੁਰਕੀ ਪਾ ਲੈ ਦੀ ਅਕਬਰਾ, ਸੱਜੀ ਰਕਾ ਵਿਚਾ ਮੈਨੂੰ ਸੀਨਾ ਚੁਮਾ।
ਜਵਾਨੋ ਮਾਧਮੀਓ ਅਕਬਰ ਜੀ ਕੋ ਮਾਂ ਸੀਨੇ ਦਾ ਬੋਸਲ ਅਕਬਰ ਦੇ ਅੰਮਾ 18 ਸਾਲ ਪਹਿਲੇ ਵੀ ਮਿਲਦਾ ਰਿਹਾ ਯਾ ਦਾੜੀ ਚੁੰਮਦੀਆਂ ਵੇ ਯਾ ਹੱਥ ਚੁੰਮਦੀਆਂ ਅੰਮਾ ਜਾ ਆਖਰੀ ਮੁਲਾਕਾਤ ਮੇਰਾ ਸੀਨਾ ਕਿਉਂ ਚੁੰਮਿਆ ਯਾਦੀਏ ਅੱਜ ਪਤਾ ਲੱਗਾ 18 ਸਾਲ ਬਾਬਾ ਕਿਉਂ ਚੁੰਮਦਾ ਰਿਹਾ ਹਲਾ ਹੋਵੇ ਚਾਚਾ ਜਿਹੜਾ ਸਮੇਂ ਕਰੂੰਗਾ ਮੈਂ ਫਕਤ ਵੀ ਦੇ ਪੜ੍ਹਨੇ ਬਾਈ ਕੈਸਰ ਮੈਂ ਸ਼ਹਾਦਤ ਨਹੀਂ ਪੜ੍ਹਨੀ ਮੈਂ ਫਕਤ ਅਲੀ ਅਕਬਰ ਦੀ ਤਿਆਰੀ ਜ਼ਿਆਦਾ ਤੋਂ ਜ਼ਿਆਦਾ 3 ਜਾਂ 4 ਮਿੰਟ ਜਿਹੜੇ ਹੁਸੈਨ ਦੇ ਅਕਬਰ ਤੇ ਗਿਰੀਆ ਕਰ ਸਕਦੇ ਹੋ ਮੈਂ ਅੱਖਾਂ ਨਾਲ ਰਿਵਾਇਤ ਪੜ੍ਹੀਏ ਸ਼ਕੀ ਉਲ ਕਲਬੇ ਉਹ ਬੰਦਾ ਪੱਥਰ ਦਾ ਦਿਲ ਰੱਖਦਾ ਹੈ ਜਿਹਦੇ ਸਾਹਮਣੇ ਅਲੀ ਅਕਬਰ ਪੜ੍ਹੀ ਵੇ ਤੇ ਹਾਏ ਨਾ ਕਰ ਸਕੇ ਹਾਏ ਮੁੱਕ ਜਾਵੇ ਹੱਥ ਮਾਤਮ ਦਾ ਸਰ ਤੇ ਲੈ ਆਵੇ ਤੂੰ ਹੱਥ ਨਾਲ ਮਾਤਮ ਕਰਨ ਤੋਂ ਕਤਰਾਂ ਨੇ ਅਕਬਰ ਖੇਮੇ ਜਾਏ ਬੀਬੀਆਂ ਪੱਥਰਾਂ ਨਾਲ ਕੋਈ ਆਦੀ ਵਸ ਮਦੀਨਾ ਕੋਈ ਆਦੀ ਬਰਬਾਦ ਮਦੀਨਾ ਕੋਈ ਆਦੀ ਵਾ ਮੁਹੰਮਦ ਹਲੋਵੇ ਹੁਸੈਨ ਦੀ ਮਾਂ ਤੁਹਾਡੇ ਤੇ ਰਾਜ਼ੀ ਹੋਵੇ ਅੱਲਾ ਪੁੱਤਰ ਦੀ ਜ਼ਿੰਦਗੀ ਵਿੱਚ ਹੱਥ ਨਾ ਜੋੜੋ ਜਿਹੜੇ ਸਿੱਖਦੇ ਨੇ ਅੱਲਾ ਪੁੱਤਰ ਦੇਵੇ ਹੱਥ ਖੋਲ ਕੇ ਭਾਈ ਜਾਨ ਭੈਣਾਂ ਦੇ ਨਸੀਬ ਹੋਵੋ ਜਿਹੜੇ ਅਲੀ ਅਕਬਰ ਦਾ ਮਾਤਮ ਜਵਾਨ ਬੈਠੇ ਕਰੇਂਦੇ ਹੋ ਉਹ ਜਵਾਨ ਮਾਂ ਦੀ ਅਕਬਰਾ ਮੈਨੂੰ ਦਾੜੀ ਚੁਆ ਭਾਈ ਜ਼ਫਰ ਸੈਂਕੜਾ ਮਜਲਸਾਂ ਮੇਰੀਆਂ ਵਿੱਤੇ ਤੇ ਮੁੱਕ ਗਈਆਂ ਜਿਹੜਾ ਥੱਕਾ ਨਹੀਂ ਬੈਠਾ ਹੁਣ ਮਿਲਣਾ ਨਹੀਂ ਚਾਹੀਦਾ ਇੱਕ ਬੀਬੀ ਏ ਜਿਹਦੇ ਹੱਥਾਂ ਤੇ ਮਹਿੰਦੀ ਲੱਗੀ ਹੋਈ ਬੇਲਿਆ ਲਿਓ ਜਿਹੜੀ ਚਾਚੇ ਦੀ ਨੂੰ ਬਣੀ ਤੇ ਲਾਹੇ ਚ ਲੁੱਟੀ ਗਈ ਏ ਯਾ ਸੈਯਦਾ ਭਲਾ ਹੋਵੇ ਯਾਰ ਭਲਾ ਹੋਵੇ ਥੱਕਾ ਮੈਂ ਨੌਕਰਾਂ ਨਿਆਜ਼ ਮੌਲਾ ਯਾਰ ਜਿਹੜਾ ਪਹੁੰਚ ਗਿਆ ਜਿਹਦੇ ਹੱਥਾਂ ਤੇ ਮਹਿੰਦੀ ਲੱਗੀ ਹੋਈ ਹੈ ਜਿਹੜੀ ਚਾਚੇ ਦੀ ਨੂੰ ਬੜੀ ਤੇ ਲੁੱਟੀ ਗਈ ਆ ਜੇ ਸਮਝ ਨਾ ਆਈ ਹੋਵੇ ਕਾਸਿਮ ਦੀ ਬਣ ਰਹੀ ਹੈ ਅਕਬਰ ਦੀ ਭੈਣ ਆਦੀ ਅਕਬਰਾ ਮੈਨੂੰ ਹੱਥ ਚੁਮਾ ਭੈਣ ਹੱਥ ਚੁੰਮ ਲੈ ਮਦੀਨੇ ਤੋਂ ਬਈ ਕਰਕੇ ਖੜੀ ਆਦੀ ਬਿਮਾਰ ਤਾਂ ਗੱਲ ਅਕਬਰ ਸਿਰ ਨਹੀਂ ਪਾਇ ਫਿਰਾ ਮੌਤ ਤੋਂ ਤੁਰਿਆ ਹੱਲਾ ਹੋਵੇ ਥੋੜਾ ਮੈਂ ਇੱਕ ਆਵਾਜ਼ ਦੇਵੇ ਮੈਂ ਨੌਕਰ ਚੱਚ ਮੈਂ ਹਰ ਅਜ਼ਾਦਾਰ ਦਾ ਨੌਕਰ ਹਾਂ ਭਾਈ ਅਲੀ ਰਜ਼ਾ ਆਖਰੀ ਇੱਕ ਵਿਦੈ ਛੱਤਰੀ ਵਿਦੈ ਉਲਮਾ ਤੋਂ ਤਸੱਲੀ ਕਰਾਏ ਮੈਦਾਨ ਕਰਬਲਾ ਚ ਅਲੀ ਅਕਬਰ ਦੇ 36 ਵਿਦੈ ਮੈਂ ਕੋ ਅਜ਼ੀਜ਼ ਆਖੇ ਤਾਂ ਮੈਂ ਅਲੀ ਅਕਬਰ ਦੇ ਦੁੱਖ ਸ਼ੁਰੂ ਕੀਤੇ ਸ਼ਹਾਦਤ ਮੈਂ ਬਗੈਰ ਮੁਹਰਮ ਦੇ ਕਦੀ ਨਹੀਂ ਪੜ੍ਹੀ ਮੈਂ ਫਕਤ ਅਲੀ ਅਕਬਰ ਦਾ ਟੁਰਨਾ ਪੜ੍ਹਿਆ ਹੈ ਜਿਹੜੇ ਮਾਤਮੀ ਵੈਣ ਕਰਕੇ ਰੁੰਦੇ ਹੋ ਹਲਾ ਭਿਰਾ ਮਾਣ ਉਹਨਾਂ ਕਹਿਣ ਦੇ ਮਾਣ ਮੁੱਕਣ ਨੇ ਭਿਰਾ ਬਾਹੂ ਦਿਲ ਭਿਰਾ ਕਮਰ ਦਾ ਜ਼ੋਰ ਉਹ ਦਿਲ ਭਾਈ ਜੋ ਪਰ ਪਤਾ ਲੱਗਦਾ ਜਦਾ ਇੱਕ ਭਿਰਾ ਦੁਨੀਆ ਤੋਂ ਟੁਰ ਜਾਵੇ ਬੇਲੇ ਲਿਓ ਘੋੜੇ ਤੇ ਸਵਾਰ ਹੋ ਕੇ ਉਸ ਖੇਮੇ ਚ ਆਇਆ ਹੈ ਜਿੱਥੇ ਸਜਾਦ ਸੁੱਤਾ ਹੋਇਆ ਤੇਰਾ ਲੋਹੇ ਦਾ ਜਿਗਰ ਨਹੀਂ ਘੋੜੇ ਤੋਂ ਲਹਿਆ ਹੈ ਸੁੱਤੇ ਹੋਏ ਭਿਰਾ ਦੇ ਪੈਰਾਂ ਦੀਆਂ ਤਲੀਆਂ ਦਾ ਦੋਸਾ ਲੈ ਆਇਆ ਇਹਨ ਬੰਦੇ ਜਨਾ ਦੀਆਂ ਤੇ ਬਾਈ ਜਾ ਕੇ ਰੋਂਦੇ ਅੱਖ ਖੋਲੀਏ ਸਜਾਦ ਜਿੱਥੇ ਅਲੀ ਅਕਬਰ ਕਫਨ ਪਾਇਆ ਹੋਇਆ ਹੈ ਆਦੇ ਵੱਡਾ ਮੈਂ ਕਫਨ ਤੋਂ ਹੀ ਪਾ ਲਿਆ ਹੈ ਆਦੇ ਤੁਸਾਂ ਸੁੱਤੇ ਹੋਇਆ ਵੇ ਮੈਨੂੰ ਕਫਨ ਬਾਬੇ ਪਵਾਇਆ ਹੈ ਭਾਈ ਅਲੀ ਰਜ਼ਾ ਸੈਂਕੜਾ ਮਜਲ ਸ਼ਾਹ ਇਸ ਵਿੱਚ ਤੇ ਮੇਰੀਆਂ ਮੁੱਕ ਗਈਆਂ ਉਹ ਜਵਾਨੋ ਮਾਤਮੀਓ ਦਾ ਇਹਸਾਨ ਲਾ ਕਫਨ ਮੈਨੂੰ ਦੇ ਮੇਰਾ ਲਿਬਾਸ ਤੂੰ ਪਾ ਤੂੰ ਬਿਸਤਰ ਤੇ ਸਭ ਮੈਂ ਮੈਦਾਨ ਵੇਲਾ ਪੀਰ ਸਾਹਿਬ ਜੇ ਦਾ ਜਵਾਨਾ ਫਿਰਾ ਤੇ ਕਦਮਾਂ ਤੇ ਜਾਣ ਪਿਆ ਆਦੇ ਨਹੀਂ ਸਜਾਦ ਪਰਛੀ ਸੌਖੀਏ ਓ ਮਾਵਲਾਲ ਕਦੀ ਓ ਸਬਾਦਾਰ ਸ਼ਰਮ ਨਾ ਕਰ ਯਾਰ ਤੇਰੇ ਮਸਲਾ ਕੇ ਜਵੈਨ ਦੇ ਦੇ ਪੜਾਈ
ہوئے ماں متائی بیٹھی ہوئے زخمی کنانی شیر آکے تھاک گیا ذاکر پڑیا ماتم نہ کیتا او جوانا ماتمیو ایک یا ڈیڑھ ملتا باقی بیڑے جتھے سجاد اکبر کفن نہیں مٹیندا ادویر جڑی تیری حالت حالات دسے نے معاشر ملاقات ہوسی این گل لا جیوے آخری وار سجن مل دے سینے لال سینہ ہوندا ہے ایک بیت کھڑ پیچھے ہاتھ رچوے دل سردار سے پیرا گلک کے کھڑے رو دل چمٹ پردہ دار وے کھڑا لیے میرا بابا مرحوم پردہ سجاد کیڑا ہے اکبر کیڑا ہے بیبیاں سمجھے جی میں پھرا کھڑے رو دل یا سجاد مر ویسی یا اکبر او جوانوں پردہ دار چھڑے دے کھڑے ماما چھڑے دیا ہے پھرا نہیں چھڑے دے بھائی کیسر پھوپیاں چھڑے دیا پھرا نہیں چھڑے دے اللہ بے اولاد نو ماتمی دے وے بھائی کاظم نو بھائی کیسر نو جنہ دعا وزی ملائیل شیعہ سنی بھائیوں عجیب رشتہ ہوں دے بھیڑ دا پھرا نال خالی چون سالہ دی سکینہ سر تو چادر لہائیے مرمت خیمہ دے باہر آگئیے آدھیے بابا بھار جا یا سجاد مار ویسیا یا اکبر حسینی میں آیا ہے جیو جیت دو پانی آن دے جیڑا بندہ دے پھال کٹھے آئے تے داڑی رنگ بدل آیا ہے حسین پترہ نو کھڑا چھڑے دے امامے دے پیچ کھل دے وین دے داڑی دا رنگ بدل دا وین دے حسین آدھے چھوڑو میری اپنی قسمت لو یار ہر بندے جنازے تے بیٹھ کر دل میں تے سمجھے عزدار تھک گئے اے تا کربلا چ بڑائی نے مجلس تیری محبت پڑھایا ہے میں جبر کر کے کھڑا پڑتا ہے بھائی اکبر بناواں بھائی کٹ لیاں اتے لال ون میدان نو لکھ ہستا کھڑا ہے او جوانوں دوئی دفعہ پردے دارا چڑھایا ہے قرآن لایا میں سر تے رکھ دیواں کربلا دے شہید بہتر واحد اکبر ہے جندے وچ عباس نالو زیادہ جندے وچ قاسم نالو زیادہ جندے وچ اونو محمد نالو زیادہ ہن سرچا میں پوچھ رضوان ہر کئی نو ایک دفعہ ٹو رہے حسین اکبر نو ستارہ دفعہ کیوں ٹو رہے پہور الہمال لکھ دائے حسین ترین دا اکبر واگا چین دا اٹھڑا پیو بھاج پھون دا حسین چھن دا زینب قرآن بھی کھیلی آئی آدھی آئی اکبر والا قرآن مٹھیاں تے ودا جھڑ دے آدھے بابا یا ٹور نہیں یا میرے نال نہ دوڑ تو بھج دے جھڑ پولے نو لکھ تیرے تے ہس دے جیدے مسئلہ کے جماعت مجھے زوے اٹھڑے پیو ماما لہایا ہے لڑ ودا کے کھڑا دے ٹور وانی اکبر ویڈی لے پویسی میری زندگی دا سرمایا ہائی موسم سہرے آئیو پاون دا لیلی سہرا سجا لندا پایا تری جوین کی دے یا کربلا اے چزلزلا آیا ہے جنے جوان اولاد بڑھڑے پیو بیٹھے ہو حسین ودا دے تیدے دور جا کانڈھی ارمان راسی پی اے موت تو ویندہ تے کو پانی
اللہ حضرات